ਖੰਮਨੋ ਖੰਨਾ ਸੁਆਰਜ ਵਾਹੇ ਦੇ ਵਿੱਚ ਨਹਿਰ ਦੀ ਸਿੰਚਾਈ ਵਿਭਾਗ ਦੀ ਕਠਿਤ ਅਣਗਹਿਲੀ ਕਾਰਨ ਕਰੀਬ 15 ਫੁੱਟ ਪੇ ਪਾੜ ਕਰਕੇ ਸੈਂਕੜੇ ਕਿਊਕਸ ਪਾਣੀ ਬਰਬਾਦ ਹੋ ਗਿਆ, ਜਿਹੜਾ ਕਿ ਰਾਜਵਾਹੇ ਦੇ ਨਾਲ ਲੱਗਦੇ ਕਰੀਬ ਸੈਂਕੜੇ ਏਕੜ ਖੇਤਾਂ ਵਿੱਚ ਜਾ ਭਰਿਆ। ਭਾਵੇਂ ਇਸ ਕਠਿਤ ਜ਼ਿੰਮੇਵਾਰੀ ਤੋਂ ਵਿਭਾਗ ਦੇ ਅਧਿਕਾਰੀ ਮੁਨੱਕਰ ਹੋ ਰਹੇ ਹਨ, ਪਰ ਪ੍ਰਾਪਤ ਜਾਣਕਾਰੀ ਅਨੁਸਾਰ ਸ਼ਾਮ ਨੂੰ ਕਰੀਬ 7 ਵਜੇ ਇਸ ਰਾਜਵਾਹੇ ਵਿੱਚ ਪਾਣੀ ਛੱਡਿਆ ਗਿਆ ਸੀ, ਜਿਸ ਬਾਰੇ ਕਿਸਾਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਇਸ ਦਾ ਪਤਾ ਕਿਸਾਨਾਂ ਅਤੇ ਆਮ ਲੋਕਾਂ ਨੂੰ ਤੜਕੇ ਉਦੋਂ ਲੱਗਿਆ ਜਦੋਂ ਖੰਨਾ ਦੇ ਸਮਰਾਲਾ ਰੋਡ ਤੇ ਸਥਿਤ ASI ਕਾਲਜ ਖੰਨਾ ਦੇ ਪਿਛਲੇ ਪਾਸੋਂ ਦੀ ਰਾਜਵਾਹੇ ਤੋਂ ਸਮਰਾਲਾ ਰੋਡ ਦਾ ਮੁੱਖ ਮਾਰਗ ਤੱਕ ਸੈਂਕੜੇ ਏਕੜ ਖੇਤਾਂ ਵਿੱਚ ਪਾਣੀ ਹੀ ਪਾਣੀ ਫਿਰ ਰਿਹਾ ਸੀ। ਜ਼ਿਕਰਯੋਗ ਹੈ, ਜਿਨ੍ਹਾਂ ਖੇਤਾਂ ਦੇ ਨੇੜੇ ਪਾੜ ਪਿਆ ਉਹ ਆਸ-ਪਾਸ ਦੇ ਖੇਤਾਂ ਵਿੱਚ ਦੁਪਹਿਰ ਹੀ ਕਣਕ ਦੀ ਨਾੜ ਨੂੰ ਅੱਗ ਲਗਾਈ ਹੋਈ ਸੀ। ਕਰੀਬ 3 ਘੰਟੇ ਦੀ ਮੁਸ਼ਕਤ ਤੋਂ ਬਾਅਦ ਸਮਰਾਲਾ ਦੀਆਂ ਫਾਇਰ ਬ੍ਰਿਗੇਡ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਸੀ। ਇਹ ਰਾਤ ਪਿਆ ਹੋਣਾ ਜੀ, ਕੱਲ੍ਹ 6:30 ਵਜੇ ਦਾ ਪਾਣੀ ਆਇਆ ਜੀ, ਸਾਨੂੰ ਪਤਾ ਲੱਗਾ ਜੀ 7:30-8 ਕਰਕੇ ਪਾਣੀ ਛੱਡਿਆ ਸੀ, ਬਹੁਤ ਥੋੜ੍ਹਾ ਪਾਣੀ ਛੱਡਿਆ ਗਿਆ ਸੀ। ਲੇਕਿਨ ਇਹ ਹੋ ਸਕਦਾ ਚੂਹੇ ਦੀ ਖੱਡ ਕਰਕੇ ਇਹ ਹੋਇਆ ਹੋਵੇ ਮਿਸਹੈਪ, ਕਿਉਂਕਿ ਪਾਣੀ ਵੀ 3 ਮਹੀਨਿਆਂ ਬਾਅਦ ਆ ਰਿਹਾ, ਇਸ ਕਰਕੇ ਕੁਛ ਵੀ ਨੈਚੁਰਲ ਕਲੈਮਿਟੀ ਹੈ ਇਹ, ਉਹਦੇ ਕਰਕੇ ਇਹ ਹੋਇਆ। ਅਤੇ ਅਸੀਂ ਜੀ ਪੂਰਾ ਸਹਿਯੋਗ ਦੇਵਾਂਗੇ ਅਤੇ ਜਲਦੀ ਇਹਨੂੰ ਪਲੱਗ ਕਰ। ਲੋਕਾਂ ਦਾ ਕਹਿਣਾ ਹੈ, ਜਿੱਥੇ ਕੱਲ੍ਹ ਅੱਗ ਦੀਆਂ ਲਪਟਾਂ ਸੀ ਉੱਥੇ ਅੱਜ ਦਰਿਆ ਵਗ ਰਹੇ ਹਨ। ਖੰਨਾ ਤੋਂ ਚਰਨ ਸਿੰਘ ਭੱਟੀ, ਜੀਵੇ ਪੰਜਾਬ ਦੇ ਲਈ।